नरमे चो कुछ वजे ना कणक हुई आ, इस करके टेंशन दे विच आके ही जिहड़ी खुदकशी करी है ना, बिल्कुल टेंशन करके करी आ। ਆਪਦਾ ਵਾਹਨ ਥੋੜਾ ਸੀ, ਦੋ ਭਾਈਆਂ ਦੇ ਕੋਲ ਕਿਲਾ ਕਿਲਾ ਵਾਹਨ ਦਾ ਗਾ, ਘਰ ਵਾਲੀ ਪੇਕੇ ਗਈ ਸੀ, ਕੱਲਾ ਜਣਾ ਕਰੇ ਸੀਗਾ ਤੇ ਨਹੀਂ ਪਤਾ ਲੱਗਿਆ। ਕਣਕਾਂ ਦਾ ਝਾੜ ਘੱਟ ਹੋਣ ਕਰਕੇ ਕਿਸਾਨ ਖੁਦਕੁਸ਼ੀਆਂ ਦੇ ਰਾਹ ਤੁਰ ਪਏ ਨੇ। ਅੱਜ ਫਿਰ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਭਾਗੀਵੰਦਰ ਦੇ ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ। 3 ਮਹੀਨੇ ਪਹਿਲਾਂ ਵਿਆਹੇ ਹੋਏ ਬੀਰਬਲ ਸਿੰਘ ਦੀ ਉਮਰ ਮਹਿਜ਼ 28 ਸਾਲ ਸੀ, ਜਿਸ ਦੇ ਸਿਰ 4 ਲੱਖ ਰੁਪਏ ਦਾ ਕਰਜ਼ਾ ਸੀ। ਕਣਕਾਂ ਦਾ ਝਾੜ ਘੱਟ ਹੋਣ ਕਰਕੇ ਕਿਸੇ ਪਾਸੇ ਤੋਂ ਕੋਈ ਰਾਹਤ ਨਾ ਮਿਲਦੀ ਵੇਖ ਬੀਰਬਲ ਸਿੰਘ ਨੇ ਖੁਦਕੁਸ਼ੀ ਕਰਨਾ ਹੀ ਬਿਹਤਰ ਸਮਝਿਆ, ਪਰ ਪਿੱਛੇ ਛੱਡ ਜਾਂਦਾ ਹੈ ਇੱਕ ਵਿਧਵਾ ਮਾਂ ਅਤੇ ਆਪਣੀ ਪਤਨੀ। ਹਾਂਜੀ, ਜਿਹੜੀ ਅੱਜ ਮੁੰਡੇ ਨੇ ਖੁਦਕੁਸ਼ੀ ਕੀਤੀ ਹੈ, ਕੀ ਕਾਰਨ ਸੀਗਾ ਜੀ, ਕੀ ਗੱਲ? ਇਹਦਾ ਕਾਰਨ ਤਾਂ ਜੀ ਬਸ ਇਹੀ ਹੈ ਵੀ ਪਹਿਲਾਂ ਤਾਂ ਨਰਮੇ ਨੂੰ ਸੁੰਡੀ ਪੈ ਗਈ ਸੀ, ਉਹ ਨਹੀਂ ਹੋਇਆ, ਠੇਕੇ 'ਤੇ ਵਾਹਨ ਸੀ ਆਪਦਾ ਵਾਹਨ ਥੋੜ੍ਹਾ, ਅਤੇ ਹੁਣ ਗਾਹਾਂ ਕਣਕ ਦਾ ਝਾੜ ਘੱਟ ਗਿਆ, ਇਸ ਕਰਕੇ ਬਸ ਇਸੇ ਟੈਨਸ਼ਨ 'ਚ ਇਹ ਬੰਦਾ ਰਹਿੰਦਾ ਸੀਗਾ ਵੀ ਨਾ ਤਾਂ ਨਰਮੇ 'ਚੋਂ ਕੁਛ ਵੱਜਿਆ ਨਾ ਕਣਕ ਹੋਈ ਆ, ਅਤੇ ਇਸ ਕਰਕੇ ਟੈਨਸ਼ਨ ਦੇ ਵਿੱਚ ਆ ਕੇ ਇਹ ਜਿਹੜੀ ਖੁਦਕੁਸ਼ੀ ਕਰੀ ਆ ਨਾ, ਬਿਲਕੁਲ ਟੈਨਸ਼ਨ ਕਰਕੇ ਕਰੀ ਆ ਵੀ ਅੱਗੇ ਆਪਾਂ ਜੇ ਠੇਕੇ 'ਤੇ ਵਾਹਨ ਲੈਂਦੇ ਹਾਂ ਤਾਂ ਵੀ ਪੱਲੇ ਕੁਛ ਨਹੀਂ, ਕਿਉਂਕਿ ਆਪਦਾ ਵਾਹਨ ਥੋੜ੍ਹਾ ਸੀ, ਦੋ ਭਾਈਆਂ ਦੇ ਕੋਲ ਕਿਲਾ ਕਿਲਾ ਵਾਹਨ ਦਾ ਗਾ, ਅਤੇ ਇਸ ਕਰਕੇ ਜੋ ਕੋਈ ਗੁਜ਼ਾਰਾ ਨਹੀਂ ਹੋ ਰਿਹਾ ਸੀਗਾ। ਪਹਿਲਾਂ ਗੱਡੀਆਂ ਗੁੱਡੀਆਂ 'ਤੇ ਜਾ ਕੇ ਡੰਗ ਲਾਹ ਲੈਂਦੇ ਸੀ, ਜੋ ਪੱਲੇ ਨਾ ਪਿਆ ਫਿਰ ਗੱਡੀਆਂ 'ਚੋਂ ਵੀ ਕੁਛ ਨਾ ਵੱਜਦਾ ਦਿਸਿਆ ਤਾਂ ਵਾਹੀ ਕਰਨ ਲੱਗ ਗਿਆ, ਵਾਹੀ 'ਚੋਂ ਵੀ ਕੁਛ ਨਹੀਂ ਬਚਿਆ, ਤਾਂ ਫਿਰ ਇਸ ਕਰਕੇ ਟੈਨਸ਼ਨ ਕਰਕੇ ਇਹ ਜਿਹੜੀ ਖੁਦਕੁਸ਼ੀ ਹੋਈ ਜੀ, ਸਿਰਫ ਇਸੇ ਕਾਰਨ ਹੀ ਹੋਈ ਹੈ ਵੀ ਨਾ ਤਾਂ ਆਪਾਂ ਕੋਈ ਕੁਛ ਬਣਾ ਸਕਦੇ ਹਾਂ ਨਾ ਕੁਛ ਕਮਾ ਸਕਦੇ ਹਾਂ, ਜ਼ਿੰਦਗੀ ਇਵੇਂ ਜਿਹੀ ਹੋਈ ਜਾਂਦੀ ਹੈ, ਬਸ ਇਸੇ ਟੈਨਸ਼ਨ ਦੇ ਵਿੱਚ ਇਹ ਕੁਛ ਕਰ। ਅਤੇ ਮਗਰ ਇਹਦੇ ਆ ਕੌਣ ਕੌਣ ਹੈ ਇਹਨਾਂ ਦੇ ਪਰਿਵਾਰ ਦੇ ਜੀ? ਮਗਰ ਉਹ ਪਰਿਵਾਰ ਦੇ ਜੀ ਇਹ ਦੋ ਭਾਈ ਸੀਗੇ, ਆਪ ਤਾਂ ਹੁਣ 2 ਕੁ ਮਹੀਨੇ ਹੋਏ ਨੇ ਸ਼ਾਦੀ ਹੋਈ ਨੂੰ, ਪਹਿਲਾਂ ਤਾਂ ਜਾਣੀ ਬਿਨਾਂ ਸ਼ਾਦੀ ਸੀਗੇ, ਇਹ ਕਮਾਇਆ ਪਿਓ ਪਹਿਲਾਂ ਗੁਜ਼ਰ ਗਿਆ ਸੀਗਾ, ਇਸੇ ਕਾਰਨ ਸੀ ਪਿਓ ਉਹ ਹੋਏ ਸੀਗੇ ਕਿ ਸਾਰਾ ਦਿਨ ਖੱਪੀ ਜਾਂਦੇ ਸੀ ਵੀ ਪੱਲੇ ਕੁਛ ਪੈਂਦਾ ਨਹੀਂ। ਉਦੋਂ ਬਾਅਦ ਹੁਣ ਜੇ ਮਾੜਾ ਜਿਹਾ ਕੋਈ ਪੈਰ ਧਰਾ ਹੋਇਆ ਸੀਗਾ ਤਾਂ ਫਿਰ ਆ 2 ਸਾਲਾਂ ਦੇ ਫਿਰ ਪਿੱਛੇ ਪੈ ਗਏ, ਇਸ ਕਰਕੇ ਹੁਣ ਕਮਾਉਣ ਵਾਲਾ ਤਾਂ ਇੱਕੋ ਹੀ ਭਾਈ ਸੀ, ਉਹ ਆਪਦਾ ਕਿ ਹੁਣ ਜਿਹੜੀ ਚੀਜ਼ ਮਾਤਾ ਵੀ ਆਏ ਸੀ ਹੁਣ ਸ਼ਾਦੀ ਹੋਈ ਸੀ, ਅੱਗੇ ਆਏ ਸੀ ਵੀ ਆਪਦਾ ਘਰ ਬੰਨ ਲਾਂਗੇ, ਬਸ ਜੋ ਕੁਛ ਨਾ ਬਣਦਾ ਦੱਸਿਆ ਤਾਂ ਉਹ ਖੁਦਕੁਸ਼ੀ ਕਰ ਗਿਆ, ਘਰ ਵਾਲੀ ਪੇਕੇ ਗਈ ਸੀ, ਕੱਲਾ ਜਣਾ ਕਰੇ ਸੀਗਾ ਅਤੇ ਨਹੀਂ ਪਤਾ ਲੱਗਿਆ, ਤਾਂ ਕਰਕੇ ਖੁਦਕੁਸ਼ੀ ਹੋਈ। ਮਾਤਾ ਜਿਹੜੀ ਅੱਜ ਮੁੰਡੇ ਦੀ ਮੌਤ ਹੋਈ ਹੈ, ਕੀ ਕਾਰਨ ਸੀਗਾ, ਕਿਵੇਂ ਹੋਈ ਹੈ? ਉਹਦੀ ਮੌਤ ਤਾਂ ਹੀ ਹੋਈ ਹੈਗੀ ਵੀ ਉਹ ਟੈਸ਼ਨ 'ਚ ਰਹਿੰਦਾ ਸੀ, ਪਹਿਲਾਂ ਤਾਂ ਵੀ ਨਰਮਾ ਨਹੀਂ ਹੋਇਆ ਅਤੇ ਨਾ ਹੀ ਨਰਮੇ ਜਿਹੜੇ ਮਾਂ ਵਿਆਹ ਆਇਆ ਨਾ ਹੀ ਸਾਨੂੰ ਉਹ ਮੁੰਡੇ ਨੂੰ ਉਹ ਆਇਆ ਅਤੇ ਹੁਣ ਕਣਕ ਨਹੀਂ ਹੋਈ, ਅਤੇ ਉਹ ਟੈਸ਼ਨ 'ਚ ਹੀ ਰਹਿੰਦਾ ਸੀ ਵੀ ਆਪਾਂ ਕੀ ਕਰਾਂਗੇ ਕੀ ਨਾ, ਇੰਨਾ ਫਿਰ ਕਰਜ਼ਾ ਹੋਇਆ ਪਿਆ ਹੈਗਾ ਵੀ ਆਪਾਂ ਨੂੰ ਜਿਹੜੇ ਨਰਮੇ ਦੇ ਲੋਕਾਂ ਨੂੰ ਪੈਸੇ ਪੈ ਗਏ ਆਪਾਂ ਨੂੰ ਉਹ ਵੀ ਨਹੀਂ ਪਏ, ਐਂ ਟੈਸ਼ਨ ਜਿਹੇ 'ਚ ਤੁਰਿਆ ਫਿਰਦਾ ਰਹਿੰਦਾ ਸੀ, ਚੱਜ ਨਾਲ ਕੋਈ ਬੋਲਦਾ ਨਹੀਂ ਸੀ ਨਾ ਹੀ ਚੱਜ ਨਾਲ ਰੋਟੀ ਰੁਟੀ ਖਾਂਦਾ ਸੀ ਪੁੱਤ ਉਹ। ਠੀਕ, ਅਤੇ ਤੁਹਾਨੂੰ ਦੱਸਿਆ ਹੋਊ ਕੋਈ ਗੱਲਬਾਤ ਕਰਦਾ ਹੋਊ ਪਹਿਲਾਂ? ਆਹੀ ਗੱਲਬਾਤ ਬਸ ਕਰਦਾ ਸੀਗਾ ਵੀ ਆਪਾਂ ਕੀ ਕਰਾਂਗੇ, ਆਪਣੇ ਕੋਲ ਤਾਂ ਪੈਦਲ ਹੀ ਜ਼ਮੀਨ ਵੀ ਘੱਟ, 1 ਕਿੱਲੇ ਜ਼ਮੀਨ ਦਾ ਬਾਈ ਸਾਡੇ ਕੋਲ ਤਾਂ। ਹਾਂਜੀ ਬਾਈ ਜੀ, ਜਿਹੜੀ ਅੱਜ ਮੁੰਡੇ ਨੇ ਖੁਦਕੁਸ਼ੀ ਕੀਤੀ ਹੈ, ਫਾਹਾ ਲਗਾ ਕੇ ਕੀਤੀ ਹੈ, ਕੀ ਕਾਰਨ ਸੀਗਾ ਅਤੇ ਤੁਹਾਡਾ ਕੀ ਲੱਗਦਾ ਸੀ? ਉਹ ਮੇਰਾ ਜੀ ਭਾਣਜਾ ਸੀਗਾ, ਸਕਾ ਭਾਣਜਾ ਜੀ, ਅਤੇ ਕਾਰਨ ਤਾਂ ਜੀ ਪਹਿਲਾਂ ਨਰਮੇ ਨੂੰ ਸੁੰਡੀ ਪੈ ਗਈ, ਨਰਮਾ ਨਹੀਂ ਹੋਇਆ ਬਠਿੰਡਾ ਪੱਟੀ, ਤੁਹਾਨੂੰ ਪਤਾ ਹੀ ਹੈ, ਬਾਕੀ ਹੁਣ ਕਣਕ ਦਾ ਝਾੜ ਘੱਟ ਹੈ, ਜ਼ਮੀਨ ਆਪਦੇ ਕੋਲ ਹੈ ਨਹੀਂ, ਗਰੀਬ ਬੰਦੇ ਸੀਗੇ ਅਤੇ ਕਿੱਲਾ ਕਿੱਲਾ ਜ਼ਮੀਨ ਦਾ, 2 ਭਰਾ ਸੀਗੇ, ਫਾਦਰ ਦੀ ਪਹਿਲਾਂ ਡੈਥ ਹੋਈ ਹੋਈ ਹੈ ਇਹਨਾਂ ਦੀ, ਇਸੇ ਕਾਰਨ ਹੀ, ਅਤੇ ਹੁਣ ਵੀ ਟੈਨਸ਼ਨ 'ਚ ਹੀ ਰਹਿੰਦਾ ਸੀ ਮੁੰਡਾ। ਹਾਂਜੀ, ਮਤਲਬ ਕਿ ਫਸਲ ਫੇਰ ਨਹੀਂ ਹੋਈ ਇਸ ਵਾਰ ਵੀ, ਕਣਕ ਨਹੀਂ, ਕਣਕ ਦਾ ਝਾੜ ਘੱਟ ਹੈ ਜੀ।
ਸੋਨੂੰ ਦੱਸਦਾ ਹੋਊਗਾ ਕੋਈ ਵੀ ਆਪਾਂ ਕੀ ਕਰਾਂਗੇ ਜਾਂ ਕਿਵੇਂ ਕੋਈ ਗੱਲਬਾਤ ਪਹਿਲਾਂ ਦੱਸਦਾ ਦੱਸੀ ਹੋਵੇ ਉਹਨੇ? ਨਹੀਂ ਜੀ, ਇੰਨੀ ਮੇਰੀ ਨਾਲ ਗੱਲ ਨਹੀਂ ਹੋਈ। ਵੈਸੇ ਮਤਲਬ ਟੈਨਸ਼ਨ ਜਿਹੀ 'ਚ ਰਹਿੰਦਾ ਸੀਗਾ ਕਾਫੀ, ਮਤਲਬ ਹੋ ਗਿਆ ਸੀ ਜਦੋਂ ਦਾ ਕਣਕ ਵੱਢਣ ਲੱਗਿਆ ਝਾੜ ਘੱਟਣਾ ਘੱਟ ਨਿਕਲਣ ਕਾਰਨ ਉਹਦਾ ਟੈਨਸ਼ਨ 'ਚ ਹੀ ਰਹਿ ਰਿਹਾ ਸੀ।